इस वीडियो विच गल करांगे अपनी शमशीर नू बेमियान करके जंगे मैदान विच दुश्मन ते कैर टोन वाले नौवे पातशाह धन धन श्री गुरु तेग बहादुर जी दी। हां जी बिल्कुल ठीक सुनिया तुसी, मैं श्री गुरु तेग बहादुर जी ही कहा है। तुर तो ही इतिहासकारां वल्लों साडी सुरत विच नौवें पातशाह दी इस तरह दी तस्वीर सिरज दित्ती गई है कि नौवें पातशाह श्री गुरु तेग बहादुर जी बिल्कुल शांत त्याग दी मूरत ते गंभीर सुभा दे सन। पर इतिहासकारां ते चित्रकारां ने संत दे नाल नाल उन्हां दा जिहड़ा योधे वाला पक्ष सी ओनू उजागर करन दी कदी कोशिश भी नहीं कीती। ए किवें हो सकदा सी कि जिहड़े गुरु साहिब ने मीरी ते पीरी दो तलवारां धारण करके सिख कौम नू शस्त्र चुकन दा राह विखाया होवे, उन्हां दे पुत्र नू तलवार फड़नी भी ना आउंदी होवे। सो श्री गुरु तेग बहादुर जी दे जंगी जीवन दा विस्तार नाल वर्णन इस वीडियो विच करांगे। एशिया दी सब तो ताकतवर सल्तनत दे मालक औरंगजेब नू कीने दबका मारिया, जिस तो बाद उन्हें जबरदस्ती हिंदुआ नू मुसलमान बनाना शुरू कर दिता, ते ओ की वड्डे कारण सन जिन्हां करके सब तो पहला कश्मीरी पंडितां नू धर्म परिवर्तन करन लई चुनिया गया। नाल ही गल करांगे उस समय बंगाल दे मशहूर टूने टोटके ते काले जादू दी ते चित्रकारी नाल जुड़िया श्री गुरु तेग बहादुर जी दा एक शानदार इतिहासिक वर्ल्ड रिकॉर्ड भी तुहाडे नाल सांझा करांगे। जानांगे सब कुछ इस वीडियो विच। पर वीडियो शुरू करन तो पहला जे तुसी इस चैनल नू सब्सक्राइब नहीं कीता तां कर लियो, नहीं तां बाबा पाप लाऊ। दुनिया दे इतिहास दे वर्कियां ते जेहो जे विलखण शहीदां दे किस्से सिख कौम ने लिखे हन होर किसे ने नहीं लिखे। भावे शहीद शब्द नू जन्म असी सिखां ने ना दिता होवे, पर दुनिया दे इतिहास दे वर्कियां ते जेहो जे विलखण शहादतां दे किस्से सिख कौम ने लिखे हन एदा कोई सानी नहीं। असल विच शहीद शब्द पैदा तां इस्लाम धर्म ने कीता, पर शब्द दे पैरामीटर इन्ने छोटे सन कि जिवें इस शब्द दे रुतबे नाल मखौल कीता जा रहा होवे। जंगे ओहद दे मैदान विच इस्लाम धर्म दे बानी हजरत मोहम्मद साहब दा टाकरा हुंदा है विरोधी जरनैल उमैद बिन कमैया नाल। उमैद बिन कमैया एहो जा वार करदा है कि मोहम्मद साहब जमीन ते डिग पैंदे हन। उन्हां समय च इक अरबी रवायत सी के शिकस्त खान वाला जमीन ते डिग के मरण दा नाटक करदा सी तां जो दुश्मन मरिया समझ के छड देवे, पर दुश्मन अग्गियों वध चलाक हुंदा सी। दुश्मन जमीन ते डिगे पे बंदे दे पत्थर नाल दंद तोड़ के मरे होण दी तसल्ली करदा सी। इस्लाम खुद इस गल दा गवाह है कि मोहम्मद साहब ने दंद तां तुड़वा लिया पर सी नहीं कीती क्योंकि जान प्यारी सी। ते इस्लाम विच इस टुटे होए दंद नू कहा जांदा है कि मोहम्मद साहब दा दंद शहीद होया। शब्द ओही है, पैरामीटर बहुत छोटे हन। इस तों अलावा जे गल करिए हिंदू धर्म दी तां धन धन श्री गुरु ग्रंथ साहिब जी तों पहला हिंदू स्थान दी धरती ते चार वेद, छे शास्त्र, 18 पुराण, सिमरतियां ते उपनिषेद कुल 108 वड्डे ग्रंथ लिखे जा चुके सन, पर शहीद शब्द दा किते एक वार भी जिक्र नहीं मिलदा। शहीद शब्द नू उसदा बनदा सत्कार उदों मिलिया जदों इह सिख धर्म नाल जुड़िया। इह गल बिल्कुल नहीं है कि इस तों पहला दुनिया दे नक्शे ते शहीद नहीं होए सन। इस्लामिक इतिहासकारां मुताबक करबला दे मैदान विच हजरत मोहम्मद साहब दे दोते नू शहीद कीता गया, मंसूर दा कतल होया, पर शहीद होण तों पहला मौत तों बचण लई तरले ਮਾਰਦੇ ਰਹੇ। ਬਾਈਬਲ ਦੇ ਨਿਊ ਟੈਸਟਮੈਂਟ ਵਿੱਚ ਜ਼ਿਕਰ ਮਿਲਦਾ ਹੈ ਕਿ ਸੂਲੀ ਤੇ ਚੜ੍ਹਨ ਤੋਂ ਪਹਿਲਾਂ ਜੀਸਸ ਕ੍ਰਾਈਸਟ ਈਸ਼ਵਰ ਨਾਲ ਗੱਲ ਕਰਦੇ ਹਨ ਕਿ ਹੇ ਈਸ਼ਵਰ, ਕਿਸੇ ਤਰ੍ਹਾਂ ਇਹ ਦੁੱਖਾਂ ਦਾ ਪਿਆਲਾ ਮੇਥੋਂ ਦੂਰ ਨਹੀਂ ਜਾ ਸਕਦਾ। ਕਹਿਣ ਦਾ ਭਾਵ ਇਹ ਹੈ ਕਿ ਸਾਰੀਆਂ ਸ਼ਖਸੀਅਤਾਂ ਆਪਣੀ ਜਾਨ ਬਚਾਉਣ ਲਈ ਹਰ ਹੀਲਾ ਕਰਨ ਨੂੰ ਤਿਆਰ ਸਨ, ਪਰ ਦੁਸ਼ਮਣ ਨੇ ਰਹਿਮ ਨਹੀਂ ਖਾਦਾ, ਬਚਨ ਦਾ ਕੋਈ ਰਾਹ ਹੀ ਨਹੀਂ ਸੀ। ਪਰ ਜੇ ਗੱਲ ਕਰੀਏ ਸਿੱਖ ਕੌਮ ਦੇ ਸ਼ਹੀਦਾਂ ਦੀ ਤਾਂ ਪੰਚਮ ਪਾਤਸ਼ਾਹ ਤੋਂ ਲੈ ਕੇ ਸ਼੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਨੀ ਸਿੰਘ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਤੱਕ ਇਸ ਤਰ੍ਹਾਂ ਦੀਆਂ ਮਹਾਨ ਸ਼ਖਸੀਅਤਾਂ ਨਾਲ ਸਿੱਖ ਇਤਿਹਾਸ ਭਰਿਆ ਪਿਆ ਹੈ, ਜਿਨ੍ਹਾਂ ਸਾਹਮਣੇ ਇਸਲਾਮ ਕਬੂਲ ਕਰਕੇ ਆਪਣੀ ਜਾਨ ਬਚਾਉਣ ਦਾ ਇੱਕ ਰਸਤਾ ਅੰਤਲੇ ਸਮੇਂ ਤੱਕ ਖੁੱਲਿਆ ਹੋਇਆ ਸੀ। ਤੇ ਇਕੱਲੀ ਜਾਨ ਹੀ ਨਹੀਂ ਬਚਣੀ ਸੀ, ਹਕੂਮਤ ਵੱਲੋਂ ਹਰ ਤਰ੍ਹਾਂ ਦੇ ਐਸ਼ੋ ਆਰਾਮ ਦੌਲਤ ਤੇ ਜਗੀਰਾਂ ਨਾਲ ਰੱਦ ਦਿੱਤਾ ਜਾਣਾ ਸੀ, ਪਰ ਉਹਨਾਂ ਮਹਾਨ ਸੂਰਮਿਆਂ ਨੇ ਸ਼ੋਹਰਤ ਨੂੰ ਠੋਕਰ ਮਾਰ ਸ਼ਹਾਦਤ ਕਬੂਲ ਕਰਨ ਨੂੰ ਵੱਧ ਅਹਿਮੀਅਤ ਦਿੱਤੀ। ਸ਼ੁਰੂ ਤੋਂ ਸ਼ੁਰੂ ਕਰੀਏ ਤਾਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਘਰ ਮਾਤਾ ਨਾਨਕੀ ਜੀ ਦੀ ਉਦਰ ਤੋਂ 5 ਸੰਤਾਨਾਂ ਨੇ ਜਨਮ ਲਿਆ, ਬਾਬਾ ਗੁਰਦਿੱਤਾ ਜੀ, ਬੀਬੀ ਵੀਰੋ ਜੀ, ਬਾਬਾ ਅਟਲ ਰਾਏ ਜੀ, ਬਾਬਾ ਸੂਰਨ ਤੇ ਸਭ ਤੋਂ ਛੋਟੇ ਸਨ ਸ਼੍ਰੀ ਗੁਰੂ ਤੇਗ ਬਹਾਦਰ ਜੀ। ਕਈ ਉਸ ਸਮੇਂ ਦੇ ਫਾਰਸੀ ਦੇ ਸਰੋਤ ਮੁੱਖ ਤੌਰ ਤੇ ਖੁਸ਼ਵੰਤ ਰਾਏ ਨੇ ਜਿਹੜਾ ਐਡਿਟ ਕੀਤਾ ਉਹਦੇ ਮੁਤਾਬਕ ਜਨਮ ਦੇ ਸਮੇਂ ਇਹਨਾਂ ਦਾ ਨਾਮ ਰੱਖਿਆ ਗਿਆ ਸੀ ਤਿਆਗਮੱਲ। ਇੱਕੋ ਇੱਕ ਗੁਰੂ ਸਾਹਿਬਾਨ ਜਿਨ੍ਹਾਂ ਦਾ ਪ੍ਰਕਾਸ਼ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਇਆ। ਤਿਆਗਮੱਲ ਜੀ ਦਾ ਜੀਵਨ ਇਨ ਬਿਨ ਆਪਣੇ ਨਾਮ ਦੇ ਮੁਤਾਬਕ ਟਲਿਆ ਹੋਇਆ ਸੀ। ਬਚਪਨ ਤੋਂ ਹੀ ਉਹ ਐਨ ਸ਼ਾਂਤ ਚਿੱਤ, ਗੰਭੀਰ, ਦੂਸਰਿਆਂ ਦੇ
ਮਨੁੱਖ ਨੂੰ ਆਪਣਾ ਸਮਝਣ ਵਾਲੇ ਤੇ ਤਿਆਗ ਦੀ ਅਪਾਰ ਮੂਰਤ ਸਨ। ਆਮ ਬੱਚਿਆਂ ਵਰਗੀ ਚੰਚਲਤਾ ਤਾਂ ਉਹਨਾਂ ਦੇ ਨੇੜਿਓਂ ਹੋ ਕੇ ਵੀ ਨਹੀਂ ਸੀ ਲੰਘੀ। ਆਓ ਇਸੇ ਗੱਲ ਨਾਲ ਜੁੜਿਆ ਇੱਕ ਇਤਿਹਾਸਿਕ ਕਿੱਸਾ ਸਾਂਝਾ ਕਰੀਏ। ਮੌਕਾ ਸੀ ਗੁਰੂ ਹਰਗੋਬਿੰਦ ਸਾਹਿਬ ਦੇ ਸਭ ਤੋਂ ਵੱਡੇ ਪੁੱਤਰ ਭਾਈ ਗੁਰਦਿੱਤਾ ਜੀ ਦੇ ਵਿਆਹ ਦਾ। ਬਰਾਤ ਬਟਾਲੇ ਜਾਣੀ ਸੀ ਤੇ ਪੂਰੀ ਸ਼ਾਨੋ ਸ਼ੌਕਤ ਨਾਲ ਬਸ ਰਵਾਨਾ ਹੋਣ ਦੀ ਤਿਆਰੀ ਵਿੱਚ ਸੀ। ਆਪਣੇ ਵੱਡੇ ਭਰਾ ਦੀ ਬਰਾਤ ਲਈ ਬਾਲਕ ਤਿਆਗਮਲ ਨੂੰ ਵੀ ਸ਼ਾਹੀ ਪੋਸ਼ਾਕ ਦੋਵੇਂ ਹੱਥਾਂ ਵਿੱਚ ਸੋਨੇ ਦੇ ਕੰਗਨ ਪਾ ਬੜੀ ਹੀ ਰੀਝ ਨਾਲ ਤਿਆਰ ਕੀਤਾ ਗਿਆ ਸੀ। ਤਿਆਰ ਹੋਏ ਬਾਲਕ ਤਿਆਗਮਲ ਜੀ ਖੇਡਦੇ ਖੇਡਦੇ ਘਰ ਤੋਂ ਬਾਹਰਲੇ ਪਾਸੇ ਜੇ ਆ ਗਏ। ਉੱਥੇ ਉਹਨਾਂ ਦੇ ਇੱਕ ਹਮ ਉਮਰ ਗਰੀਬ ਜਿਹਾ ਬਾਲਕ ਪਾਟੇ ਪੁਰਾਣੇ ਕੱਪੜਿਆਂ 'ਚ ਲਗਭਗ ਨਗਨ ਜਿਹੀ ਖੜਾ ਰੋ ਰਿਹਾ ਸੀ। ਜਿਗਿਆਸਾ ਵਸ਼ ਜਦੋਂ ਤਿਆਗਮਲ ਜੀ ਨੇ ਰੋਣ ਦਾ ਕਾਰਨ ਪੁੱਛਿਆ ਤਾਂ ਉਹ ਬਾਲਕ ਕਹਿੰਦਾ, ਅੱਤ ਦੀ ਸਰਦੀ ਦਾ ਮੌਸਮ ਹੈ, ਸਭ ਨੇ ਇੰਨੇ ਸੋਹਣੀਆਂ ਸੋਹਣੀਆਂ ਪੋਸ਼ਾਕਾਂ ਪਾਈਆਂ ਹੋਈਆਂ ਹਨ, ਪਰ ਮੇਰੇ ਕੋਲ ਤਾਂ ਅਜਿਹਾ ਕੁਝ ਵੀ ਨਹੀਂ ਹੈ। ਮੈਂ ਇਹ ਪਾਟੇ ਪੁਰਾਣੇ ਕੱਪੜੇ ਪਾਉਣ ਨੂੰ ਮਜਬੂਰ ਹਾਂ। ਬਸ ਇੰਨਾ ਹੀ ਕਹਿਣ ਦੀ ਦੇਰ ਸੀ ਕਿ ਤਿਆਗਮਲ ਜੀ ਨੇ ਆਪਣੇ ਪਾਈ ਹੋਈ ਉਹ ਸ਼ਾਹੀ ਪੋਸ਼ਾਕ, ਜੋ ਖਾਸ ਤੌਰ ਤੇ ਉਹਨਾਂ ਦੇ ਵੱਡੇ ਭਰਾ ਦੀ ਬਰਾਤ ਦੇ ਮੌਕੇ ਲਈ ਤਿਆਰ ਕਰਵਾਈ ਗਈ ਸੀ, ਲਾ ਕੇ ਉਸ ਗਰੀਬ ਬੱਚੇ ਨੂੰ ਪਹਿਨਾ ਦਿੱਤੀ। ਇੰਨਾ ਹੀ ਨਹੀਂ, ਆਪਣੇ ਹੱਥਾਂ 'ਚ ਪਾਏ ਹੋਏ ਸੋਨੇ ਦੇ ਕੰਗਨ ਵੀ ਉਹਨੂੰ ਦੇ ਦਿੱਤੇ। ਲੰਘਦੇ ਟੱਪਦੇ ਲੋਕਾਂ ਨੇ ਜਦੋਂ ਇਹ ਨਜ਼ਾਰਾ ਵੇਖਿਆ ਤਾਂ ਗੱਲ ਮਾਤਾ ਨਾਨਕੀ ਜੀ ਕੋਲ ਪਹੁੰਚੀ। ਪਹਿਲਾਂ ਉਹਨਾਂ ਨੇ ਆਪ ਤਿਆਗਮਲ ਜੀ ਨੂੰ ਝਿੜਕਿਆ ਤੇ ਫੇਰ ਪਿਤਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਕੋਲ ਲੈ ਗਈ। ਪੂਰੀ ਗੱਲ ਸੁਣਨ ਤੋਂ ਬਾਅਦ ਗੁਰੂ ਸਾਹਿਬ ਨੇ ਪੁੱਤਰ ਨੂੰ ਗੋਦੀ ਵਿੱਚ ਚੁੱਕ ਕੇ ਬੜੇ ਹੀ ਪਿਆਰ ਨਾਲ ਪਲੋਸਿਆ। ਮਾਤਾ ਨਾਨਕੀ ਜੀ ਕੁਝ ਬੋਲੇ ਤਾਂ ਨਹੀਂ, ਪਰ ਉਹਨਾਂ ਦੇ ਹੈਰਾਨੀ ਵਾਲੇ ਹਾਵ ਭਾਵ ਵੇਖ ਕੇ ਗੁਰੂ ਸਾਹਿਬ ਫਰਮਾਏ, ਜੇ ਮੇਰਾ ਪੁੱਤਰ ਅੱਜ ਕਿਸੇ ਬੇਲਬਾਸੇ ਦਾ ਤਨ ਢੱਕਣ ਲਈ ਆਪਣੇ ਲਿਬਾਸ ਦੇ ਆਇਆ ਹੈ ਤਾਂ ਕੱਲ ਨੂੰ ਕਿਸੇ ਧਾਰਮਿਕ ਲਿਬਾਸ ਨੂੰ ਬਚਾਉਣ ਲਈ ਆਪਣੇ ਸਵਾਸ ਦੇਣ ਤੋਂ ਵੀ ਸੰਕੋਚ ਨਹੀਂ ਕਰੂਗਾ। ਸਮਾਂ ਆਪਣੀ ਚਾਲ ਚੱਲਦਾ ਰਿਹਾ ਤੇ ਹੁਣ 13-14 ਸਾਲ ਦੀ ਉਮਰ ਵਿੱਚ ਆਨੰਦ ਕਾਰਜ ਦੀ ਵਾਰੀ ਸੀ ਤਿਆਗਮਲ ਜੀ ਦੀ। ਵਿਆਹ ਤੈਅ ਹੋਇਆ ਸੀ ਬਿਸ਼ਨ ਕੌਰ ਜੀ ਦੀ ਕੁੱਖ ਤੋਂ ਭਾਈ ਲਾਲ ਚੰਦ ਜੀ ਦੇ ਘਰ ਜਨਮੀ ਮਾਤਾ ਗੁਜਰ ਕੌਰ ਜੀ ਦੇ ਨਾਲ। ਮਾਤਾ ਪਿਤਾ ਸ਼੍ਰੀ ਕਰਤਾਰਪੁਰ ਸਾਹਿਬ ਬੱਚੀ ਨੂੰ ਲੈ ਕੇ ਪਹੁੰਚੇ ਤੇ ਆਨੰਦ ਕਾਰਜ ਦੀ ਰਸਮ ਉੱਥੇ ਹੀ ਸੰਪੂਰਨ ਕੀਤੀ ਗਈ। ਆ ਪਿੱਛੇ ਜੇ ਕਿਤਾਬ ਬੜੀ ਮਸ਼ਹੂਰ ਹੋਈ ਸੀ, ਮੈਂ ਪੜ੍ਹੀ ਤਾਂ ਜ਼ਰੂਰ ਸੀ ਪਰ ਮਾਫ ਕਰੇ, ਮੈਨੂੰ ਨਾਮ ਯਾਦ ਨਹੀਂ ਆ ਰਿਹਾ। ਉਸ ਬੁੱਕ ਵਿੱਚ ਦੁਨੀਆਂ ਦੀਆਂ ਮਹਾਨਤਮ ਔਰਤਾਂ ਦਾ ਜ਼ਿਕਰ ਕਰਦੇ ਹੋਏ ਸੀਤਾ ਮਾਤਾ ਤੇ ਮਹਾਤਮਾ ਬੁੱਧ ਦੀ ਪਤਨੀ ਯਸ਼ੋਧਰਾ ਨੂੰ ਸਭ ਤੋਂ ਸ਼੍ਰੇਸ਼ਟ ਦੱਸਿਆ ਗਿਆ ਸੀ। ਸੀਤਾ ਮਾਤਾ ਇਸ ਲਈ ਕਿਉਂਕਿ ਉਹਨਾਂ ਮਹਿਲ ਛੱਡ ਕੇ ਵਨਵਾਸ ਵਿੱਚ ਪਤੀ ਦਾ ਸਾਥ ਦਿੱਤਾ ਸੀ, ਤੇ ਯਸ਼ੋਧਰਾ ਇਸ ਲਈ ਕਿਉਂਕਿ ਉਹਨੇ ਪਤੀ ਦਾ ਧਰਮ ਅਪਣਾਇਆ ਸੀ। ਪਾਵਨ ਪਵਿੱਤਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਇੱਕ ਵਾਕ ਹੈ, ਸੁਪਰ ਕੱਪੜ ਭੋਗ ਨਾਨਕ ਪੀਰੀ ਵਿਉਣੀ ਤੱਤੀਆਂ। ਇਸ ਦਾ ਅਰਥ ਹੈ ਕਿ ਜਿਹੜੀ ਤੀਵੀ ਕੋਲ ਉਸਦਾ ਪਤੀ ਹੈ ਨਹੀਂ ਤਾਂ ਬਾਕੀ ਵੱਡੇ ਤੋਂ ਵੱਡੇ ਸੁੱਖਾਂ ਦੀ ਕੋਈ ਵੈਲਿਊ ਨਹੀਂ। ਸੀਤਾ ਮਾਤਾ ਤੇ ਯਸ਼ੋਧਰਾ ਦੋਵਾਂ ਨੂੰ ਹੀ ਸਾਰਾ ਜੀਵਨ ਪਤੀ ਦਾ ਸਾਥ ਨਸੀਬ ਹੋਇਆ। ਪਰ ਜੇ ਗੱਲ ਕਰੀਏ ਮਾਤਾ ਗੁਜਰ ਕੌਰ ਜੀ ਦੀ ਤਾਂ ਉਹਨਾਂ ਕਦੇ ਨਾਲ ਹੁੰਦੇ ਹੋਏ ਤੇ ਕਦੀ ਦੂਰ, ਸਾਰਾ ਜੀਵਨ ਪਤੀ ਦੇ ਵਿਛੋੜੇ ਵਿੱਚ ਹੀ ਲੰਘਾਇਆ। ਹਜੇ ਵਿਆਹ ਨੂੰ ਮਹੀਨਾ ਵੀ ਨਹੀਂ ਸੀ ਹੋਇਆ ਕਿ ਸੱਜਰ ਵਿਆਹੀ ਨੂੰ ਪਤੀ ਨੂੰ ਜੰਗ ਦੇ ਮੈਦਾਨ ਵੱਲ ਤੋਰਨਾ ਪਿਆ। ਜੀਵਨ ਦੇ 42 ਵਰੇ ਲੰਘ ਜਾਣ ਤੋਂ ਬਾਅਦ ਪੁੱਤਰ ਦਾ ਮੁੱਖ ਵੇਖਣਾ ਨਸੀਬ ਹੋਇਆ ਤਾਂ ਉਸ ਸਮੇਂ ਪ੍ਰਚਾਰਕ ਦੌਰੇ ਤੇ ਗਏ ਗੁਰੂ ਸਾਹਿਬਾਨ 3 ਸਾਲ ਬਾਅਦ ਪਰਤੇ। 20 ਸਾਲ ਬਾਬੇ ਬਕਾਲੇ ਆਪਣੇ ਸਾਰੇ ਗ੍ਰਸਤੀ ਸੁੱਖ ਤਿਆਗ ਕੇ ਭਗਤੀ ਚ ਲੀਨ ਪਤੀ ਦੀ ਸੇਵਾ ਕੀਤੀ ਤੇ ਜੀਵਨ ਦਾ ਸਫ਼ਰ ਹਜੇ ਮਸਾਂ ਅੱਧਾ ਹੀ ਲੰਘਿਆ ਸੀ ਕਿ ਪਹਾੜ ਜਿੱਡਾ ਜੇਰਾ ਕਰਕੇ ਮਨੁੱਖਤਾ ਦੀ ਭਲਾਈ ਲਈ ਨਿੱਜੀ ਹਿੱਤਾਂ ਦਾ ਤਿਆਗ ਕਰਕੇ ਪਤੀ ਨੂੰ ਸ਼ਹਾਦਤ ਦੇਣ ਲਈ ਦਿੱਲੀ ਵੱਲ ਤੋਰ ਦਿੱਤਾ। ਉਹੀ ਸ਼ਹਾਦਤ ਸਾਜਿਸ਼ਾਂ ਘੜ ਘੜ ਕੇ ਜਿਹਦੇ ਮਿਆਦ ਨੂੰ ਹਮੇਸ਼ਾ ਤੋਂ ਡੇਗਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ, ਉਹ ਵੀ ਉਹਨਾਂ ਬੇਕਦਰਾਂ ਵੱਲੋਂ ਜਿਨ੍ਹਾਂ ਦੀ ਲਾਜ ਰੱਖਣ ਲਈ ਇਹ ਸ਼ਹਾਦਤ ਦਿੱਤੀ ਗਈ ਸੀ। ਇਹ ਸ਼ਹਾਦਤ ਕਿਸੇ ਧਰਮ ਦੇ ਲਈ ਨਹੀਂ, ਮਨੁੱਖਤਾ ਦੇ ਹੱਕਾਂ ਦੀ ਰਾਖੀ ਲਈ ਹੋਈ ਸੀ ਤੇ ਹਿੰਦੂ ਕਸ਼ਮੀਰੀ ਬ੍ਰਾਹਮਣ ਨਹੀਂ। ਇਹਨਾਂ ਦੀ ਥਾਂ ਤੇ ਜੇ ਕੋਈ ਹੋਰ ਆ ਕੇ ਬੇਨਤੀ ਕਰਦਾ ਤਾਂ ਵੀ ਗੁਰੂ ਸਾਹਿਬਾਨ ਨੇ ਇਸੇ ਤਰ੍ਹਾਂ ਸ਼ਹਾਦਤ ਦੇਣ ਲਈ ਜਾਣਾ ਸੀ। ਪਹਿਲਾਂ ਤਾਂ ਇਸ ਸ਼ਹਾਦਤ ਦੇ ਮਿਆਰ ਨੂੰ ਨੀਵਾਂ ਕਰਕੇ ਮਨੁੱਖਤਾ ਦੀ ਚਾਦਰ ਤੋਂ ਹਿੰਦ ਦੀ ਚਾਦਰ ਦੇ ਰੂਪ ਵਿੱਚ ਪ੍ਰਚਾਰਿਆ ਗਿਆ ਤੇ ਹੁਣ ਇੱਕ ਸੋਚੀ ਸਮਝੀ ਸਾਜਿਸ਼ ਦੇ ਤਹਿਤ ਪੇਡ ਲਿਟਰੇਚਰ ਰਾਹੀਂ ਇਸ ਨੂੰ ਹਿੰਦ ਦੀ ਚਾਦਰ ਤੋਂ ਹਿੰਦੂ ਦੀ ਚਾਦਰ ਦੇ ਰੂਪ ਵਿੱਚ ਪ੍ਰਚਾਰਿਆ ਜਾ ਰਿਹਾ ਹੈ। ਵਿੱਚੇ ਵਿੱਚ ਇਹ ਮੰਗ ਕਈ ਵਾਰ ਉੱਠਦੀ ਰਹੀ ਹੈ ਕਿ ਜੇ ਵਰਲਡ ਹਿਊਮਨ ਰਾਈਟਸ ਡੇ ਮਨਾਉਣਾ ਹੈ ਤਾਂ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਤੇ ਮਨਾਇਆ ਜਾਵੇ, ਕਿਉਂਕਿ ਗੁਰੂ ਸਾਹਿਬ ਨੇ ਹਿਊਮਨ ਰਾਈਟਸ ਦੀ ਗੱਲ ਉਦੋਂ ਕੀਤੀ ਜਿੱਤੋਂ 300 ਸਾਲ ਬਾਅਦ ਤੱਕ ਗੋਰੇ ਅਫਰੀਕੀ ਲੋਕਾਂ ਨੂੰ ਸਭ ਹਿਊਮਨਸ ਕਹਿ ਕੇ ਜਾਨਵਰਾਂ ਤਰ੍ਹਾਂ ਵਰਤਦੇ ਰਹੇ। ਡੰਗਰਾਂ ਵਾਂਗ ਹੀ ਉਹਨਾਂ ਦੀ ਮੰਡੀ ਲੱਗਦੀ ਸੀ, ਬੋਲੀ ਹੁੰਦੀ ਸੀ ਤੇ ਗੋਰਿਆਂ ਦੇ ਮਨੋਰੰਜਨ ਲਈ ਉਹਨਾਂ ਦੇ ਚਿੜੀਆਘਰ ਬਣਾਏ ਗਏ ਸਨ ਤੇ ਅੱਜ ਉਹੀ ਲੋਕ ਦੁਨੀਆ ਨੂੰ ਹਿਊਮਨ ਰਾਈਟਸ ਪੜਾਉਣ ਦਾ ਠੇਕਾ ਲੈਂਦੇ ਹਨ। ਸਨ 1948 ਵਿੱਚ ਮਨੁੱਖੀ ਅਧਿਕਾਰ ਦਿਵਸ ਮਨਾਉਣ ਦੀ ਮਿਤੀ ਤੈਅ ਕਰਨ ਲਈ UNO ਵੱਲੋਂ ਇੱਕ ਮੀਟਿੰਗ ਸੱਦੀ ਗਈ ਸੀ। ਨਹਿਰੂ ਭਾਰਤ ਸਰਕਾਰ ਦੇ ਨੁਮਾਇੰਦੇ ਵੀ ਇਸ ਮੀਟਿੰਗ ਵਿੱਚ ਸ਼ਾਮਲ ਹੋਏ ਸਨ। ਜੇ ਉਸ ਸਮੇਂ ਉਹਨਾਂ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਇਸ ਮਾਨਯੋਗ ਇਤਿਹਾਸ ਨਾਲ ਜਾਣੂ ਕਰਵਾਇਆ ਹੁੰਦਾ ਤਾਂ ਉਹਨਾਂ ਨੂੰ ਮਨੁੱਖੀ ਅਧਿਕਾਰ ਦਿਵਸ ਗੁਰੂ ਸਾਹਿਬ ਦੀ ਸ਼ਹਾਦਤ ਵਾਲੇ ਦਿਨ ਮਨਾਉਣ ਲਈ ਆਸਾਨੀ ਨਾਲ ਮਨਾਇਆ ਜਾ ਸਕਦਾ ਸੀ। ਪਰ ਅਫਸੋਸ ਦੀ ਗੱਲ ਇਹ ਹੈ ਕਿ ਸਾਡੇ ਨੀਤ ਤੇ ਖੋਟੇ ਨੁਮਾਇੰਦੇ ਆਪ ਹੀ ਇਹ ਨਹੀਂ ਸਨ ਚਾਹੁੰਦੇ।
सो बैक टू द टॉपिक, हजे त्यागमल जी दे आनंद कार्ज नू महीना भी नहीं सी पूरा होया के पेंदे खां ते काले खां ने करतारपुर साहिब ते हमला कर दिता। ए जंग करतारपुर साहिब दे बाजारां विच होई सी ते माता गुजर कौर जी ने अपनी सस माता नानकी जी दे नाल इमारतां दीआं छत्तां ते खलो के अपने सोहरे साहब श्री गुरु हरगोबिंद साहिब दी अगवाई विच अपने 14 सालां दे पति त्यागमल जी नू रणतत्ते विच तेग वहाउंदिआं वेख्या। रणतत्ते विच तेग खड़कदिआं सवेर तो दुपहर हो गई सी। माता नानकी जी ने सुनेहा भेजा के पुत्र जी तुसी हजे बालक हो, सवेर तो जंगे मैदान विच जूझदे थक गए होने, मुड़ आओ ते आराम करो। अगों बालक त्यागमल जी ने सुनेहा भेजा के माता सूरमे जंगे मैदान चो दो ही तरीके नाल मुड़दे हन, या तो फतेहयाब होके ते या शहीद होके। 14 साल दे बालक ने एहो जी तेग वहाई के जंगे मैदान विच वैरियां नू भाजड़ा पा दित्तियां। हनेरा किरण तो पहला ही गुरु साहिब दीआं लाडलीआं फौजां ने वैरियां दे पैर उखाड़ के जंगे मैदान अपने नाम कर लिया। अगले दिन जदो रणतत्ते च नाम चमकाउण वालिआं नू सम्मान देण दा समय आया तां श्री गुरु हरगोबिंद साहिब जी ने त्यागमल जी नू बुला के कहा, पुत्तर जी जिस तरह तुसी कल जंगे मैदान विच दुश्मनां दे आहू लाए, इह कम तां कोई तेग दा धनी बहादुर योद्धा ही कर सकदा है। अज तो सत्कार नाल तुहानू इक नवें नाम तेग बहादुर दे रूप विच जाणिआ जाऊगा। इस दे नाल नाल गुरु पातशाह ने पुत्तर तेग बहादुर जी नू इक सुंदर रुमाल ते इक शानदार कटार भेटा कीती। समां लंघिआ ते दिन आया छेवें पातशाह वल्लों गुरगद्दी दा अगला वारस ऐलानण दा ते श्री गुरु हरगोबिंद साहिब जी ने चुनिया अपने पोतरे बाबा गुरदित्ता जी दे पुत्तर श्री हर राय जी नू। जे आपां आम मनुखी बुद्धि नाल सोचिए ते बड़ा औखा हुंदा है के पुत्तर कोल खड़ा होवे ते गुरगद्दी भतीजे नू मिल जावे। जे मीणे पृथ्वी वल वेखिए या होर कई उदाहरणां हन, इस तरह पीढ़ी तो हट के वारस चुनण ते झगड़े ही होए सन, पर श्री गुरु तेग बहादुर जी ने सतवें पातशाह मूहरे हथ जोड़ के बेनती कीती के पातशाह मेरे लिए की हुक्म है। सो गुरु आज्ञा मिली ते माता गुजर कौर जी दे नाल गुरु तेग बहादुर जी अपने नानके बाबे बकाले आ गए ते इत्थे रह के लम्मा समा तपस्या कीती। पर बाबे बकाले नाल जुड़िया एक मिथ जो लम्मे समय तो चलदा आ रहा है, आओ पहलां उस नूं दूर करिए। ए मिथ इतिहास विच बड़ा ही मशहूर कीता गया है के श्री गुरु तेग बहादुर जी ने बाबे बकाले रह के 24 साल 24 महीने ते 24 दिन तक भगती कीती सी। किसी भी इतिहासिक ग्रंथ नूं खोल लवो, आंकड़े सब विच बिल्कुल सेम हन। गुरु साहिब 1644 विच बाबे बकाले आए सन ते 1664 विच बाला प्रीतम श्री गुरु हरकृष्ण साहिब जी ज्योति जोत समाए। सीधे हिसाब नाल भी वेखिए ता ए 20 साल बनते हैं। आ 24 साल 24 महीने ते 24 दिन वाली गल पता नहीं कित्थों इतिहास विच जोड़ दित्ती गई। ते हुण 1664 विच भाई मक्खन शाह लबाणा ने बाबे बकाले आके नौवें पातशाह नूं प्रकट कीता। भाई मक्खन शाह लबाणा कौन सन, उन्हां किस तरह सच्चे गुरु दी पछाण कीती, उन्हां समय च उन्हां दा रुतबा की सी ते आखिर क्यों जालम औरंगजेब वर्गे मुगल बादशाह वल्लों भी ਉਹਨਾਂ ਨੂੰ ਕਤਲ ਤੱਕ ਕਰਨ ਦੀ ਛੂਟ ਦਿੱਤੀ ਗਈ ਸੀ। ਇਹਨਾਂ ਸਭ ਤੇ ਮੈਂ ਆਲਰੇਡੀ ਇੱਕ ਡੈਡੀਕੇਟਿਡ ਵੀਡੀਓ ਬਣਾਇਆ ਹੋਇਆ ਹੈ, ਐਂਡ ਸਕਰੀਨ ਤੇ ਡਿਸਕ੍ਰਿਪਸ਼ਨ ਵਿੱਚ ਇਸ ਦਾ ਲਿੰਕ ਮਿਲ ਜਾਊਗਾ, ਤੁਸੀਂ ਦੇਖ ਸਕਦੇ ਹੋ। ਗੁਰੂ ਰੂਪ ਵਿੱਚ ਆਉਣ ਤੋਂ ਬਾਅਦ ਨੌਵੇਂ ਪਾਤਸ਼ਾਹ ਨੇ ਪਰਿਵਾਰ ਨੂੰ ਛੱਡਿਆ ਪਟਨਾ ਸਾਹਿਬ ਤੇ ਆਪ ਪ੍ਰਚਾਰਕ ਦੌਰਿਆਂ ਵੱਲ ਰਵਾਨਾ ਹੋ ਗਏ। ਪ੍ਰਥਮ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਸ਼੍ਰੀ ਗੁਰੂ ਤੇਗ ਬਹਾਦਰ ਜੀ ਹੀ ਸਨ ਜਿਨ੍ਹਾਂ ਨੇ ਧਰਮ ਪ੍ਰਚਾਰ ਵਿੱਚ ਦੂਰ ਦੁਰਾਡਿਆਂ ਦੇ ਦੌਰੇ ਕੀਤੇ। ਗੁਰੂ ਸਾਹਿਬ ਉਸ ਸਮੇਂ ਵੀ ਪ੍ਰਚਾਰਕ ਦੌਰੇ ਤੇ ਹੀ ਸਨ ਜਦੋਂ ਲਗਭਗ 45 ਸਾਲ ਦੀ ਉਮਰ ਵਿੱਚ ਉਹਨਾਂ ਨੂੰ ਪੁੱਤਰ ਪ੍ਰਾਪਤੀ ਹੋਈ। ਪਟਨਾ ਸਾਹਿਬ ਤੋਂ ਗੁਰੂ ਸਾਹਿਬ ਜੀ ਕੋਲ ਸੁਨੇਹਾ ਪਹੁੰਚਿਆ ਕਿ ਘਰ ਵਿੱਚ ਪੁੱਤਰ ਦੀ ਆਮਦ ਹੋਈ ਹੈ। ਡਾਕਟਰ ਗੰਡਾ ਸਿੰਘ ਜੀ ਹੁਕਮਨਾਮੇ ਤੇ ਨਿਸਤਾਰਨਾਮੇ ਜਿਹਦੇ ਵਿੱਚ ਉਹਨਾਂ ਨੇ ਗੁਰੂ ਕਾਲ ਦੇ 34 ਹੁਕਮਨਾਮੇ ਐਡਿਟ ਕੀਤੇ ਸਨ। ਉਹਨਾਂ ਚੋਂ ਇੱਕ ਹੁਕਮਨਾਮਾ ਇਹ ਵੀ ਸੀ ਜਿਹਨੂੰ ਨੌਵੇਂ ਪਾਤਸ਼ਾਹ ਨੇ ਪਟਨਾ ਸਾਹਿਬ ਭੇਜਿਆ ਸੀ, ਜਿਹਦੇ ਵਿੱਚ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਪੁੱਤਰ ਦਾ ਨਾਮ ਗੋਵਿੰਦ ਰਾਏ ਰੱਖਿਆ ਜਾਵੇ। ਗੁਰੂ ਸਾਹਿਬ ਆਪ ਜਦੋਂ ਪ੍ਰਚਾਰਕ ਦੌਰਾ ਸੰਪੂਰਨ ਕਰਕੇ ਪਟਨਾ ਸਾਹਿਬ ਪਹੁੰਚੇ ਤਾਂ ਗੋਵਿੰਦ ਰਾਏ ਉਦੋਂ ਤੱਕ 3 ਸਾਲ ਦੇ ਹੋ ਚੁੱਕੇ ਸਨ। ਇਹਨਾਂ ਪ੍ਰਚਾਰਕ ਦੌਰਿਆਂ ਦੌਰਾਨ ਗੁਰੂ ਸਾਹਿਬ ਜਗਨਨਾਥਪੁਰੀ, ਉੜੀਸਾ, ਬ੍ਰਹਮਪੁਰ ਯਾਨੀ ਕਿ ਅੱਜ ਦਾ ਥਾਈਲੈਂਡ, ਬੰਗਾਲ ਅਤੇ ਅੱਜ ਦੇ ਬਾਂਗਲਾਦੇਸ਼ ਸਮੇਤ ਦੂਰ ਦੁਰਾਡੇ ਦੇ ਕਈ ਇਲਾਕਿਆਂ ਵਿੱਚ ਆਪਣੇ ਪਵਿੱਤਰ ਚਰਨ ਪਾ ਕੇ ਧਰਤੀ ਨੂੰ ਨਿਹਾਲ ਕੀਤਾ। ਪ੍ਰਿੰਸੀਪਲ ਸਤਵੀਰ ਸਿੰਘ ਦੀ ਲਿਖੀ ਕਿਤਾਬ ਇਤ ਜਿਨ ਕਰੀ ਮੁਤਾਬਕ ਇੱਥੇ ਬੰਗਾਲ ਵਿੱਚ ਨੱਥੂ ਨਾਮ ਦਾ ਇੱਕ ਮਸੰਦ ਗੁਰੂ ਘਰ ਦਾ ਪੱਕਾ ਸੇਵਕ ਸੀ। ਉਹਦੇ ਰਾਹੀਂ ਉਹਦਾ ਮਿੱਤਰ ਬੁਲਾਕੀ ਦਾਸ ਤੇ ਉਹਦਾ ਪੂਰਾ ਪਰਿਵਾਰ ਗੁਰੂ ਘਰ ਨਾਲ ਜੁੜਿਆ। ਬੁਲਾਕੀ ਦਾਸ ਦੀ ਮਾਤਾ ਕਹਿੰਦੀ, ਗੁਰੂ ਸਾਹਿਬ ਤੁਸੀਂ ਕੁਝ ਦਿਨਾਂ ਬਾਅਦ ਇੱਥੋਂ ਚਲੇ ਜਾਣਾ ਹੈ ਤੇ ਮੈਂ ਤੁਹਾਡੇ ਦਰਸ਼ਨ ਕੀਤੇ ਬਿਨਾਂ ਨਹੀਂ ਰਹਿ ਸਕਦੀ, ਕਿਰਪਾ ਕਰਕੇ ਸਾਨੂੰ ਤੁਹਾਡੀ ਇੱਕ ਤਸਵੀਰ ਬਣਾ ਲੈਣ ਦਿਓ। ਪਹਿਲਾਂ ਤਾਂ ਗੁਰੂ ਸਾਹਿਬ ਨਹੀਂ ਮੰਨੇ, ਪਰ ਮਾਤਾ ਦੇ ਵਾਰ ਵਾਰ ਬੇਨਤੀ ਕਰਨ ਤੇ ਉਹ ਫਰਮਾਏ ਕਿ ਤਸਵੀਰ ਬਣਾ ਤਾਂ ਲਓ ਪਰ ਜੁੜਨਾ ਸ਼ਬਦ ਨਾਲ ਹੈ, ਤਸਵੀਰ ਵਿੱਚ ਕੁਝ ਨਹੀਂ ਰੱਖਿਆ। ਉਹਨਾਂ ਸਮਿਆਂ ਵਿੱਚ ਚਿੱਤਰਕਾਰ ਕਿਤੇ ਵਿਰਲੇ ਹੁੰਦੇ ਸਨ। ਕਈ ਦਿਨ ਭਾਲਣ ਤੋਂ ਬਾਅਦ ਵੀ ਜਦੋਂ ਚਿੱਤਰਕਾਰ ਨਹੀਂ ਮਿਲਿਆ ਤਾਂ ਬੁਲਾਕੀ ਦਾਸ ਆਪਣੇ ਰਾਜਾ
ਸ਼ਤਿਸ਼ਤ ਖਾਨ ਦੇ ਦਰਬਾਰ ਵਿੱਚ ਪੇਸ਼ ਹੋ ਗਿਆ ਤੇ ਸ਼ਾਹੀ ਚਿੱਤਰਕਾਰ ਕੋਲੋਂ ਆਪਣੇ ਗੁਰੂ ਦੀ ਤਸਵੀਰ ਬਣਵਾਉਣ ਦੀ ਬੇਨਤੀ ਕੀਤੀ। ਜਿਗਿਆਸਾ ਵਜੋਂ ਜਦੋਂ ਰਾਜਾ ਸ਼ਤਿਸ਼ਤ ਖਾਨ ਪਹਿਲੀ ਵਾਰ ਗੁਰੂ ਸਾਹਿਬ ਨੂੰ ਮਿਲਿਆ ਤਾਂ ਪਹਿਲੀ ਮੁਲਾਕਾਤ ਵਿੱਚ ਹੀ ਗੁਰੂ ਘਰ ਦਾ ਸ਼ਰਧਾਲੂ ਬਣ ਗਿਆ। ਸ਼ਾਹੀ ਚਿੱਤਰਕਾਰ ਨੂੰ ਤਸਵੀਰ ਬਣਾਉਣ ਲਈ ਸੱਦਿਆ ਗਿਆ। ਉਸਨੇ ਸਾਰੀ ਤਸਵੀਰ ਬਣਾ ਦਿੱਤੀ ਪਰ ਕਈ ਦਿਨ ਪ੍ਰਯਾਸ ਕਰਨ ਤੋਂ ਬਾਅਦ ਵੀ ਉਹ ਗੁਰੂ ਸਾਹਿਬ ਦਾ ਚਿਹਰਾ ਨਹੀਂ ਬਣਾ ਪਾ ਰਿਹਾ ਸੀ। ਕਹਿੰਦਾ ਚਿਹਰੇ ਤੇ ਜਲਾਲ ਹੀ ਇੰਨਾ ਹੈ ਕਿ ਮੈਥੋਂ ਕਲਮ ਚਲਾਈ ਹੀ ਨਹੀਂ ਜਾਂਦੀ। ਕਈ ਦਿਨ ਕੋਸ਼ਿਸ਼ ਕਰਨ ਤੋਂ ਬਾਅਦ ਵੀ ਜਦੋਂ ਉਹ ਕਾਮਯਾਬ ਨਾ ਹੋਇਆ ਤਾਂ ਗੁਰੂ ਸਾਹਿਬ ਜੀ ਨੇ ਆਪ ਕਲਮ ਫੜ ਕੇ ਕੈਨਵਸ ਦੇ ਉੱਤੇ ਆਪਣੇ ਚਿਹਰੇ ਦੀ ਤਸਵੀਰ ਉਕੇਰ ਦਿੱਤੀ। ਦੁਨੀਆ ਭਰ ਦੇ ਧਾਰਮਿਕ ਇਤਿਹਾਸ ਵਿੱਚ ਇਹ ਅੱਜ ਤੱਕ ਦਾ ਬਣਿਆ ਸਭ ਤੋਂ ਪਹਿਲਾ ਸੈਲਫ ਪੋਰਟਰੇਟ ਹੈ ਜਦੋਂ ਕਿਸੇ ਧਰਮ ਦੇ ਰਹਿਬਰ ਨੇ ਆਪਣੀ ਤਸਵੀਰ ਆਪ ਬਣਾਈ ਹੋਵੇ। ਇਹ ਤਸਵੀਰ ਅੱਜ ਵੀ ਕਲਕੱਤੇ ਦੇ ਵਿਕਟੋਰੀਆ ਮਿਊਜ਼ੀਅਮ ਵਿੱਚ ਮੌਜੂਦ ਹੈ। ਅਗਲੇ ਇਤਿਹਾਸਿਕ ਕਿੱਸੇ ਦਾ ਸਰੋਤ ਹੈ ਮੋਸਰੇ ਆਲਮਗੀਰੀ, ਜੋ ਔਰੰਗਜ਼ੇਬ ਦੇ ਦਰਬਾਰ ਦੀ ਦੈਨਿਕ ਡਾਇਰੀ ਸੀ, ਜਿਸ ਨੂੰ ਲਿਖਿਆ ਹੈ ਮਿਰਜ਼ਾ ਅਨਾਇਤੁੱਲਾ ਖਾਨ ਨੇ। ਢਾਕੇ ਦੇ ਨੇੜੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਰਾਮ ਸਿੰਘ ਨਾਮ ਦਾ ਇੱਕ ਰਾਜਪੂਤ ਰਾਜਾ ਆ ਕੇ ਮਿਲਿਆ। ਉਹ ਰਾਜਪੂਤਾਨੇ ਦਾ ਰਾਜਾ ਸੀ ਜਿਸ ਨੂੰ ਔਰੰਗਜ਼ੇਬ ਨੇ ਇੱਥੇ ਬੰਗਾਲ ਭੇਜਿਆ ਸੀ, ਕਿਉਂਕਿ ਉਹਦੀ ਕੈਦ ਵਿੱਚੋਂ ਸ਼ਿਵਾਜੀ ਮਰਾਠਾ ਭੱਜ ਗਿਆ ਸੀ। ਕਿ ਔਰੰਗਜ਼ੇਬ ਨੇ ਕਿਹਾ ਸੀ ਕਿ ਤੈਨੂੰ ਉਦੋਂ ਤੱਕ ਮਾਫੀ ਨਹੀਂ ਮਿਲਦੀ ਜਦੋਂ ਤੱਕ ਤੂੰ ਕਾਮਰੂਪ ਦਾ ਇਲਾਕਾ ਨਹੀਂ ਜਿੱਤਦਾ। ਇਹ ਔਰੰਗਜ਼ੇਬ ਦੀ ਇੱਕ ਸੋਚੀ ਸਮਝੀ ਛੱਜ ਕਿ ਜੇ ਉਹ ਹਾਰ ਗਿਆ ਤਾਂ ਰਾਜਪੂਤਾਨੇ ਦਾ ਰਾਜ ਔਰੰਗਜ਼ੇਬ ਦਾ ਹੋ ਜਾਊਗਾ ਤੇ ਜੇ ਉਹ ਜਿੱਤ ਗਿਆ ਤਾਂ ਕਾਮਰੂਪ ਦਾ ਇਲਾਕਾ ਔਰੰਗਜ਼ੇਬ ਨੂੰ ਮਿਲ ਜਾਊਗਾ। ਬੰਗਾਲ ਦੇ ਕਾਮਰੂਪ ਦਾ ਇਹ ਇਲਾਕਾ ਜਿੱਤਣਾ ਇਸ ਲਈ ਮੁਸ਼ਕਲ ਮੰਨਿਆ ਜਾਂਦਾ ਸੀ ਕਿਉਂਕਿ ਇਹ ਇਲਾਕਾ ਆਪਣੇ ਕਾਲੇ ਜਾਦੂ ਤੇ ਜਾਦੂਗਰਾਂ ਲਈ ਬਦਨਾਮ ਸੀ। ਪਹਿਲੇ ਜਾਮੇ ਵਿੱਚ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਉਂਦੇ ਹਨ ਤਾਂ ਉਦੋਂ ਵੀ ਸਾਨੂੰ ਨੂਰ ਸ਼ਾਹ ਜਾਦੂਗਰਨੀ ਦਾ ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ। ਰਾਮ ਸਿੰਘ ਸ਼੍ਰੀ ਗੁਰੂ ਤੇਗ ਬਹਾਦਰ ਜੀ ਮੂਰੇ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਗੁਰੂ ਸਾਹਿਬ ਕੋਈ ਰਾਹ ਵਿਖਾਓ, ਇਸ ਕਾਲੇ ਜਾਦੂ ਤੇ ਕਿਸ ਤਰ੍ਹਾਂ ਪਾਰ ਪਾਈ ਜਾ ਸਕਦੀ ਹੈ। ਮੈਂ ਸੁਣਿਆ ਹੈ ਕਿ ਇੱਥੋਂ ਦੇ ਜਾਦੂਗਰ ਜਾਂ ਤਾਂ ਵਿਰੋਧੀ ਫੌਜ ਨੂੰ ਅੰਨਾ ਕਰ ਦਿੰਦੇ ਹਨ ਤੇ ਜਾਂ ਪਾਣੀ ਵਿੱਚ ਰੋੜ ਦਿੰਦੇ ਹਨ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਸਮਝਾਇਆ ਕਿ ਜਦੋਂ ਔਰੰਗਜ਼ੇਬ ਦੇ ਵਡੇਰੇ ਬਾਬਰ ਨੇ ਹਿੰਦੁਸਤਾਨ ਤੇ ਹਮਲਾ ਕੀਤਾ ਸੀ ਤਾਂ ਇੱਥੋਂ ਦੇ ਮਲਾਨਾ ਤੇ ਪੰਡਤਾਂ ਨੇ ਲੋਧੀ ਸਰਦਾਰਾਂ ਨੂੰ ਕਿਹਾ ਸੀ ਕਿ ਤੁਹਾਨੂੰ ਜੰਗੇ ਮੈਦਾਨ ਲਈ ਤਿਆਰੀ ਕਰਨ ਦੀ ਕੋਈ ਲੋੜ ਨਹੀਂ, ਅਸੀਂ ਇਹੋ ਜਿਹੇ ਮੰਤਰ ਮਾਰਾਂਗੇ ਕਿ ਬਾਬਰ ਦੀ ਫੌਜ ਹੀ ਅੰਨੀ ਹੋ ਜਾਊਗੀ। ਪਰ ਹੋਇਆ ਕੀ, ਇਹ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ, ਇੱਕ ਵੀ ਸਿਪਾਹੀ ਤੇ ਕਿਸੇ ਜਾਦੂ ਮੰਤਰ ਦਾ ਕੋਈ ਅਸਰ ਨਹੀਂ ਹੋਇਆ। ਜੰਗਾਂ ਜਿੱਤਣ ਲਈ ਰਣਤੱਤੇ ਵਿੱਚ ਜੂਝਣਾ ਹੀ ਪੈਂਦਾ ਹੈ। ਤੁਸੀਂ ਗੁਰੂ ਨਾਨਕ ਦਾ ਨਾਮ ਧਿਆ ਕੇ ਜੰਗੇ ਮੈਦਾਨ ਵਿੱਚ ਉਤਰਿਓ, ਕੋਈ ਕਾਲਾ ਜਾਦੂ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਇਹਨਾਂ ਵਹਿਮਾਂ ਭਰਮਾਂ ਨੇ ਸਦੀਆਂ ਤੋਂ ਹਿੰਦੁਸਤਾਨ ਦਾ ਬੇੜਾ ਗਰਕ ਕੀਤਾ ਪਿਆ ਹੈ ਤੇ ਸੈਂਕੜੇ ਸਾਲ ਲੰਘ ਜਾਣ ਤੋਂ ਬਾਅਦ ਵੀ ਅੱਜ ਵੀ ਸਥਿਤੀ ਵਿੱਚ ਕੋਈ ਬਾਲਾ ਸੁਧਾਰ ਨਹੀਂ ਆਇਆ। ਤੁਸੀਂ ਵੇਖਿਆ ਹੀ ਸੀ ਕਿ ਕਿਸ ਤਰ੍ਹਾਂ ਤਾਲੀਆਂ ਵਜਾ ਕੇ, ਦੀਵੇ ਜਗਾ ਕੇ ਤੇ ਥਾਲੀਆਂ ਖੜਕਾ ਖੜਕਾ ਕੇ ਕੋਰੋਨਾ ਦੇ ਵਾਇਰਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਪਰ ਇਸ ਜੰਗ ਵਿੱਚ ਹਾਰਿਆ ਕੌਣ? ਜਵਾਬ ਹੈ ਕੋਈ ਵੀ ਨਹੀਂ, ਕਿਉਂਕਿ ਗੁਰੂ ਸਾਹਿਬ ਨੇ ਵਿੱਚ ਪੈ ਕੇ ਇਹ ਜੰਗ ਟਾਲ ਦਿੱਤੀ ਤੇ ਦੋਵਾਂ ਰਾਜਿਆਂ ਦੀ ਆਪਸ ਵਿੱਚ ਸੁਲਾਹ ਕਰਵਾ ਦਿੱਤੀ। ਕੱਲੀ ਤਿਆਗ ਦੀ ਮੂਰਤ ਨਾ ਸਮਝੀਏ, ਅੰਦਾਜ਼ਾ ਲਾ ਕੇ ਵੇਖੋ ਕਿ ਉਸ ਸਮੇਂ ਗੁਰੂ ਸਾਹਿਬ ਦਾ ਰਾਜਨੀਤਿਕ ਕੱਦ ਕਿੰਨਾ ਉੱਚਾ ਹੋਊਗਾ। ਕਿ ਇੱਕ ਪਾਸੇ ਹੈ ਬ੍ਰਹਮਾ ਦਾ ਰਾਜਾ ਬ੍ਰਹਮਦੱਤ ਤੇ ਦੂਜੇ ਪਾਸੇ ਹੈ ਔਰੰਗਜ਼ੇਬ ਦਾ ਭੇਜਿਆ ਹੋਇਆ ਰਾਮ ਸਿੰਘ ਤੇ ਗੁਰੂ ਸਾਹਿਬ ਵਿੱਚ ਪੈ ਕੇ ਦੋਵੇਂ ਮੁਲਕਾਂ ਦੀ ਆਪਸ ਵਿੱਚ ਸੁਲਾਹ ਕਰਵਾ ਦਿੰਦੇ ਹਨ। ਮੈਂ ਹਮੇਸ਼ਾ ਗੱਲ ਨੂੰ ਅੱਜ ਕੱਲ ਦੇ ਐਗਜ਼ਾਮਪਲ ਨਾਲ ਸਮਝਾ ਕੇ ਵੇਖਣ ਦੀ ਕੋਸ਼ਿਸ਼ ਕਰਦਾ ਹਾਂ ਤਾਂ ਕਿ ਆਪਾਂ ਗੱਲ ਦੀ ਅਸਲ ਵੈਲਿਊ ਨੂੰ ਫੀਲ ਕਰ ਸਕੀਏ। ਜਿਵੇਂ ਅੱਜ ਭਾਰਤ ਤੇ ਪਾਕਿਸਤਾਨ ਵਿੱਚ ਕਸ਼ਮੀਰ ਦੀ ਸੀਮਾ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ ਤੇ ਜੇ ਕਿਤੇ ਕੋਈ ਧਾਰਮਿਕ ਗੁਰੂ ਵਿੱਚ ਪੈ ਕੇ ਦੋਵਾਂ ਮੁਲਕਾਂ ਦੀ ਆਪਸ ਵਿੱਚ ਸੁਲਾਹ ਹੋਊਗਾ ਤਾਂ ਅੰਦਾਜ਼ਾ ਲਾਓ ਕਿ ਉਸ ਗੁਰੂ ਦਾ ਰਾਜਨੀਤਿਕ ਕੱਦ ਕਿੰਨਾ ਉੱਚਾ ਹੋਊਗਾ। ਇਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਜ਼ਮੀਨ ਵਿੱਚ ਖੰਜਰ ਗੱਡ ਕੇ ਦੋਵਾਂ ਮੁਲਕਾਂ ਦੀ ਹੱਦ ਤੈਅ ਕਰ ਦਿੱਤੀ। ਇਹ ਉਹੀ ਖੰਜਰ ਸੀ ਜੋ ਛੇਵੇਂ ਪਾਤਸ਼ਾਹ ਨੇ ਜੰਗ ਵਿੱਚ ਬਹਾਦਰੀ ਦੇ ਇਨਾਮ ਵਜੋਂ ਆਪਣੇ ਪੁੱਤਰ ਨੂੰ ਭੇਂਟ ਕੀਤਾ ਸੀ। ਜਿੱਥੇ ਗੁਰੂ ਸਾਹਿਬ ਨੇ ਖੰਜਰ ਗੱਡਿਆ ਸੀ ਉੱਥੇ ਅੱਜ ਬੰਗਾਲ ਦਾ ਸ਼ਹਿਰ ਖੰਜਰਪੁਰ ਵਸਦਾ ਹੈ। ਇਸ ਤੋਂ ਬਾਅਦ ਦੋਵਾਂ ਰਾਜਿਆਂ ਨੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਸੇਵਾ ਦੱਸੋ, ਅਸੀਂ ਤੁਹਾਡੇ ਲਈ ਕੀ ਕਰ ਸਕਦੇ ਹਾਂ। ਸ਼੍ਰੀ ਗੁਰੂ ਤੇਗ ਬਹਾਦਰ ਜੀ ਫਰਮਾਏ ਕਿ ਮੈਨੂੰ ਆਪਣੇ ਲਈ ਕੁਝ ਨਹੀਂ ਚਾਹੀਦਾ। ਇਸ ਇਲਾਕੇ ਵਿੱਚ ਪਹਿਲੇ ਜਾਮੇ ਵਿੱਚ ਸਾਡੇ ਸ਼੍ਰੀ ਗੁਰੂ ਨਾਨਕ ਦੇਵ ਜੀ ਪਧਾਰੇ ਸਨ। ਆਪਣੀਆਂ ਫੌਜਾਂ ਨੂੰ ਕਹੋ ਕਿ ਢਾਲਾਂ ਵਿੱਚ ਮਿੱਟੀ ਭਰ ਕੇ ਮੇਰੇ ਗੁਰੂ ਦੀ ਯਾਦ ਵਿੱਚ ਇੱਥੇ ਇੱਕ ਧਾਰਮਿਕ ਸਥਲ ਦੀ ਉਸਾਰੀ ਕਰਾਉਣ, ਜਿਸ ਨੂੰ ਅੱਜ ਆਪਾਂ ਦਮਦਮਾ ਸਾਹਿਬ ਦੇ ਨਾਮ ਨਾਲ ਜਾਣਦੇ ਹਾਂ। ਸੋ ਇਹ ਸੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਦਾ ਇੱਥੋਂ ਤੱਕ ਦਾ ਇਤਿਹਾਸ, ਕਿਉਂਕਿ ਵੀਡੀਓ ਕਾਫੀ ਲੰਮਾ ਹੋ ਰਿਹਾ ਸੀ। ਸੋ ਬਾਕੀ ਦਾ ਇਤਿਹਾਸ ਆਪਾਂ ਅਗਲੇ ਵੀਡੀਓ ਵਿੱਚ ਸਾਂਝਾ ਕਰਾਂਗੇ। ਵੀਡੀਓ ਪਸੰਦ ਆਇਆ ਤਾਂ ਲਾਈਕ ਕਰਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਮਾਣਯੋਗ ਇਤਿਹਾਸ ਹੋਰ ਸੰਗਤ ਤੱਕ ਵੀ ਪਹੁੰਚ ਸਕੇ ਤੇ ਸਾਡੇ ਚੈਨਲ ਦੇ ਬਾਕੀ ਇਤਿਹਾਸਿਕ ਵੀਡੀਓ ਵੀ ਜ਼ਰੂਰ ਵੇਖਿਓ। ਪਲੇਲਿਸਟ ਵਿੱਚ ਜਾ ਕੇ ਤੁਹਾਨੂੰ ਸਾਰੇ ਵੀਡੀਓਜ਼ ਮਿਲ ਜਾਣਗੇ। ਚੈਨਲ ਨੂੰ ਸਬਸਕ੍ਰਾਈਬ ਤਾਂ ਤੁਸੀਂ ਕਰ ਹੀ ਦਿੱਤਾ ਹੋਣਾ ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।